नमस्कार, सच कहूं न्यूज में बहुत बहुत स्वागत है। आज हम आपको पंजाब के एक ऐसे गांव में लेके जाएंगे, कुछ ऐसे लोगों से मिलाएंगे जो कि डेरा सच्चा सौदा के अनुयायी हैं और उनके साथ कुछ बुद्धिजीवी हैं। आज हम आपको इस गांव से जो लोग हैं उनसे मिलाएंगे, उनसे चर्चा करेंगे, उनसे पूछेंगे कि आज उनका विश्वास कहाँ पे है। तो आइए आज मिलाते हैं। आपका नाम क्या है? जीतराम। जीतराम जी, आप कब से जुड़े हो डेरा सच्चा सौदा से? मैंने हो गए 3-4 साल, मतलब उठा माहौल थानू बढ़िया लगा। जी जी, बढ़िया देख के, फिर मुझे टाइम नहीं लगा जाऊंगा जाके इस तरह मिला खड़ा। जी जी, आप जितना जी 25 अगस्त के बाद बहुत मीडिया में, टीवी में, अखबारों में डेरा सच्चा सौदा के प्रति बहुत गलत बोला गया, आज आपका विश्वास गुरुजी के प्रति या डेरे के प्रति कितना है? काफी है, अभी भी काफी है साडा। जी देखो उधर नहीं। जी जी, खबरां तो आप इकट्ठे ही ध्यान दे जाएगा, तो मतलब गल चल रही इधर उधर। जी जी, बस इन्ना कुछ पता है। जी जी, जीत राम जी का कहना है कि इनका विश्वास डेरे सच्चे सौदे के प्रति गुरु जी संत गुरमीत राम भीम सिंह जी के प्रति बहुत ज्यादा है, वैसा ही है। आइए और डेरा नुआई बैठे हुए हैं, उनसे पूछेंगे कि उनका क्या कहना है। जी जी, आपका नाम? देसराज जी। आप कब से डेरा सच्चे सौदे से जुड़े हो? हम 1999 में, 18 साल हो गए। जी 18 साल हो गए। हाँ जी, जो 25 अगस्त के बाद हुआ उसके बाद आपका गुरु संत गुरमीत राम रहीम सिंह जी के प्रति कैसा विश्वास है? हमारा विश्वास अगे नाल भी ज्यादा बढ़ गया, क्योंकि मीडिया ने बहुत बद घट चढ़ा बधा चढ़ा के बोलिया, तो सानू तो पता ही आ, सानू 18 साल हो गए जांदियां नू, पिता जी सानू किनिया खुशियां दिंदे आ, किन्ना सानू प्यार करदे आ, असी डेरे जाने आ, सानू जिहड़ियां गल्लां मीडिया ने दिखालियां असी तां अज तक एक देखिया ही नहीं, ना सानू साडे पिता जी ये काम करदे आ, ये तो सिर्फ उन्होंने तोहमत लगी आ डेरे नू बदनाम करन वास्ते। इस करके साडा विश्वास होर भी पक्का हो गया, असी तां हर वेले मालक दा नाम सिमरन करदे आ ते उहनू हर वेले याद करदे आ। जो गुरु जी ने इतने 133 मानवता भलाई के कार्य चलाए हुए हैं, तो क्या वो सारे कार्य अभी भी आप सारे कर रहे हो या क्या वो अभी रुक गए हैं क्या? ना ना, अभी हम जो हमको जेड़ा कार्य बताया है, हम के जो मुरे आता है हम करते हैं। तो कुछ बहनें बैठी हुई हैं हमारे पास, तो उनसे पूछेंगे आज कि उनके घर वालों का, उनके बच्चों का क्या कहना है। जी जी, सिंधो आज मेरा नाम। हाँ जी सिंधो जी, कद तो देरे तो जुड़े हुए तुसी? 18 साल हो गया सानू जुड़िया नू। इन्ना कुछ होया, इन्ना अखबारां च खबरां च दिखाया गया गलत, गुरु जी नाल डेरे नाल, तुहाडा विश्वास किन्ना का अज दी डेट? सानू विश्वास बहुत आ जी साडी, असीं जांदे ने डेरे जांदे आ, सानू उन्हें बहुत खुशियां दित्तियां, सानू असीं उन्हां दे आसरे रोटी खाने आ, साडी गरीबी उन्हें दूर कीती आ, असीं उन्हां दे विश्वास पूरा आया सानू। जी जी, हाँ जी विश्वास पूरा आया तुहानू जी, अगे नाल भी वध गया जी साडा विश्वास। जी जी विश्वास, जो भी सानू किसे ने सकिया ना असीं सब कन्नां च सुन लई आ, पाई नहीं किसी की गल कोई भी, जो भी कहा असीं सच करके मान लिया, तुसीं सच्चे कहने आ। जी जी, है कि नहीं? जी जी, सानू वधिया लगा, सानू असीं अपने उन्हां नाल जुड़े रहे आ, हुण भी जुड़ांगे। जी जी, है कि नहीं? तुहाडे जिद्दां कि घर दे विच बच्चियां दा की, अज बच्चे भी तुहाडे जुड़े होणगे, उन्हां दा विश्वास अज गुरु जी नाल, अज प्यार किन्ना का है, विश्वास किन्ना का है? यार बच्चियां दा भी बहुत, साडा भी बहुत विश्वास है। ਕੀ ਤੁਸੀਂ ਅੱਗੇ ਵੀ ਡੇਰੇ ਜਾਂਦੇ ਰਹੋਗੇ? ਹਾਂਜੀ ਹਾਂਜੀ, ਜ਼ਰੂਰ ਜਾਵਾਂਗੇ ਜੀ। ਜੀ ਜੀ ਜੀ, ਇਹਨਾਂ ਦਾ ਕਹਿਣਾ ਹੈ ਜੀ ਸਿੰਧੋ ਜੀ ਦਾ ਕਿ ਇਹ ਡੇਰੇ ਤੋਂ ਪਿਛਲੇ 15-20 ਸਾਲ ਤੋਂ ਜੁੜੇ ਹੋਏ ਆ, ਤੇ ਉਹਨਾਂ ਦਾ ਬੱਚਿਆਂ ਦਾ ਤੇ ਉਹਨਾਂ ਦਾ ਪਰਿਵਾਰ ਦਾ ਪਿਆਰ ਡੇਰੇ ਸੱਚੇ ਸੌਦੇ ਪ੍ਰਤੀ ਬਹੁਤ ਜ਼ਿਆਦਾ ਆ, ਅੱਗੇ ਨਾਲੋਂ ਬਹੁਤ ਵਧੀਆ ਵਿਸ਼ਵਾਸ ਵਧਿਆ। ਕੁਛ ਹੋਰ ਮਾਤਾ ਭੈਣਾਵਾਂ ਸਾਡੇ ਨਾਲ ਬੈਠੀਆਂ ਆ, ਉਹਨਾਂ ਤੋਂ ਪੁੱਛਾਂਗੇ ਸਵਾਲ। ਹਾਂਜੀ, ਕੀ ਨਾਮ ਹੈ ਜੀ ਮਾਤਾ ਜੀ ਤੁਹਾਡਾ? ਬਿਮਲਾ ਜੀ। ਬਿਮਲਾ ਜੀ, ਤੁਸੀਂ ਕਿੰਨੀ ਦੇਰ ਤੋਂ ਡੇਰੇ ਸੱਚੇ ਸੌਦੇ ਨਾਲ ਜੁੜੇ ਆ? 15 ਸਾਲ ਜੀ, 15 ਸਾਲ ਹੋ ਗਏ ਤੁਹਾਨੂੰ ਨਾਮ ਲਏ ਨੂੰ ਸੰਤ ਬਾਬਾ ਗੁਰਮੀਤ ਰਾਮ ਰਹੀਮ ਨਾਲ। ਤੁਹਾਡਾ ਵਿਸ਼ਵਾਸ ਪਹਿਲਾਂ ਨਾਲ ਘਟਿਆ ਜਾਂ ਵਧਿਆ? ਸਾਡਾ ਬਾਬਾ ਜੀ ਸੱਚੇ ਆ, ਉਹ ਝੂਠੇ ਨਹੀਂ ਹੈਗੇ, ਦੁਨੀਆਂ ਝੂਠੀ ਆ, ਮੀਡੀਆ ਝੂਠਾ ਆ, ਅਸੀਂ ਉਹਨਾਂ ਦਾ ਕੋਈ ਵਿਸ਼ਵਾਸ ਨਹੀਂ ਕਰਦੇ, ਅਸੀਂ ਵਿਸ਼ਵਾਸ ਕਰਦੇ ਆਪਣੇ ਬਾਬਾ ਜੀ ਤੇ। ਤੁਸੀਂ ਕਦ ਤੋਂ ਡੇਰੇ ਤੋਂ ਜੁੜੇ ਹੋ ਜੀ? 20 ਸਾਲ ਹੋ ਗਏ। ਕੀ ਕੰਮ ਕਰਦੇ ਹੋ? ਮੈਂ ਕੱਪੜਾ ਭੇਜਦਾ ਸੀ ਪਹਿਲੇ। ਜੀ ਜੀ, ਹੁਣ ਬਿੱਲਾ ਲੰਬੜਦਾਰੀ ਕਰਦਾ। ਅੱਜ ਇੰਨਾ ਕੁਛ ਹੋਣ ਦੇ ਬਾਵਜੂਦ ਅਖਬਾਰਾਂ 'ਚ, ਮੀਡੀਆ ਵਿੱਚ, ਇਹ ਤੁਸੀਂ ਆਪਣੇ ਆਪ ਨੂੰ ਕਿੱਥੇ ਖੜੇ ਪਾਉਂਦੇ ਹੋ? ਉਹ ਜਿੰਨਾ ਵੀ ਮੀਡੀਆ ਗੱਲ ਕਰਦਾ ਹੈ ਉਹਦੇ ਨਾਲੋਂ ਅਸੀਂ ਵੱਧ ਮਜ਼ਬੂਤ ਹੁੰਦੇ ਹਾਂ,
क्यों ये मेरा जी ने गलत पास ला के उल्ट पुलट करते हैं, पर असी उन्होंने नहीं मानते, असी आपस मालक की मानते हैं। उसके बच्चे सानू इन खुशियां मिलती हैं अंत दी, क्यों सानू यह है परिवार के सुख शांति होर काम कार सारे साढ़े फुल वधिया है जी। जी इन्हों का विश्वास नंबरदार जी ने दसिया कि इन्हों का विश्वास बहुत बढ़ गया है। नंबरदार जी एक सवाल होर है तुहाडे लई कि संत गुरमीत राम रहीम सिंह जी ने 133 मानवता भलाई के काम चलाए सी, कि वो काम तुसी जां तुहाडा परिवार जां तुहाडे आस पास के जो भी तुसी जोड़े आ, कि वो लोग ज्यौंदे त्यों करते हैं जां फिर तुहानू लगता कितें काम रुक जा गया है? हो जी मैं ना भजन तो असर बहुत दुआया लोगों को, जोड़ा भी पिता जी ने काजी दसिया आ वो असी हाले भी करते हैं, लोगों के मकान हाले भी बनाने, अज भी कोई चंकी आए तो भी करते हैं, क्यों साडे एरिया जलंधर का उहदे विच काफ़ी साडे प्रेमी आ, उत्थे हर पिंडां दे विच असी नाम भजन भी करते हैं, एक दूजे नाल बातें भी करते हैं, वधिया करते जिन्ना भी काम असी मालक दे नाल सारे लगे हुए, कोई पिछे नहीं हटे हुए जी। जी इन्ना सारा कुछ होने के बावजूद भी कि हुण तुसी डेरा सच्चा सौदा जाओगे जां नहीं? ये तो जी लाजमी जावे, क्यों सानू ये प्यार मिलता खुशियां मिलदियाँ, जोड़ा जिते भी ज्यादा असं जाने कि हूँ भी जाके आए असं आओ सतक दिन तो वो बच्चे भी डेरे जाके आए उस खुशियां लैके आए नाम चर्चा सुन के आए जी। जी हाँ जी जी इन्हों का कहना है कि यह डेरा सच्चा सौदा जाते रहेंगे। आप कुछ भैन बैठिया है मातावान बैठिया है, आप उन्होंने गल करा उन्होंने पूछांगे कि वो की आप उन्होंने की विचार है जी। जी माता जी की नाम जी थोड़ा? कृष्णा अंशा जी। जी कृष्णा अंशा जी कितनी देर हो गई थानू डेरे सच्चे सौदे नाल जुड़े? 20 साल हो गए जुड़े, 18-20 साल जी। कृष्णा जी 20 साल हो गए थानू जुड़िया नाल, ते तुसी अज जो सारा कुछ होया इन्ना कुछ डेरा सच्चा सौदा विच डेरा सच्चा सौदा दे गुरु जी नाल, की थोड़ा अज विश्वास डेरे ना प्रति किन्ना विश्वास है? देखो जी विश्वास सानू बहुत है, अभी तो असं नाम भी नहीं सी लिया जो मालक के सानू दर्शन हुए थे, फिर असी नाम दान बाद चलिया उठे जाके साढ़े जो दर्शन किए तो असं क्या भी ये गुरु तो सानू घरों आके लिया है जी। जी तो सानू बहुत विश्वास वा, असं हूँ भी साढ़े बच्चों का भी उन्ना ही है तो साढ़ा भी उन्ना ही है, जे भंगी दास जी है कोई भी काम कार दस दे ना भी आ करना तो असं उन्होंने हाजिर जी। जी चलो जी ये तो ठीक है थोड़ा अपना, बट मेरा थोड़ा कहना है कि जिदा थोड़े होर घर के परिवार के मैंबर आ जोड़े उन्होंने जो भी डेरे में की थोड़े बच्चे भी डेरा सच्चा सौदा जाते हैं जी? बच्चे भी जुड़े हुए हैं जी, बच्चे भी डेरा सच्चा सौदे न जुड़े, उन्होंने विश्वास अज के समय कि उन्होंने विश्वास भी बहुत है जी। तो खबर सुन के भी कहते इन्हों बंद करो कि इन्होंने सुनना कहते गुरु साडा सच्चा है जी। कोई इस तरह की नहीं होया कि भी कोई मैंबर कहे कि हाँ मीडिया सच कहती है भी गुरु जी हो सकता गलत भी हो सकते, कोई इदा के मैंबर भी है तो आस पड़ोस ज मैंबर घर से जो जे चीज़ में सच मानते जो मीडिया ने दिखाया? नहीं जी साढ़े सामने तो किसी नहीं अज थैंकिया जी। जी सो छोटा जहा सवाल है कि बस कि तुम डेरा सच्चा सौदा जाते क्यों? देखो जी साड़ी आत्मा में शांति साढ़े घर के सुख शांति, असं डेरे इसलिए जाते हैं सानू गुरु मिले पूरा मिले, अभी किसी की गल नहीं सुनते, मीडिया वाले की तो सुनते नहीं बिल्कुल बिल्कुल गलत बोलते हैं जी। जी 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 इन्हों का कहना है कि इन्हों सुख शांति मिली डेरे सच्चे सौदे जान घर जो कला कलेसी वो खत्म हो गया उन्हों का, डेरे तो कदों जुड़े? मतलब मैं 2012 तो जुड़ी हाँ तो मैरिज तो पहला भी तो हम भी फिर 2012 च नामदान लिया जी। तुसी कितना पढ़े लिखे हो? मैं BEDMS मास हूँ। तुहाडा रुझान ये किदां होया डेरे सच्चे सौदे वल नूं? मैरिज तो बाद जब मैं मतलब सत्संग से गई हुई थी, मतलब उत्थे इन्ना सिंपलिसिटी सी कि बहुत ज़्यादा कि इदा नहीं है पहला फिर सत्संग सुनिया इदा नहीं बाद में लंगर लिया आप स्पैशल कोई थाल वगैरह कुछ भी होगा जो आप एक्स्ट्रा कोई खर्चा करने की लोड़ नहीं उत्थे, मैं फिर उत्थे मैं साल एक रही भी हुई हाँ, मेरा बच्चा भी पढ़ता सीगा और स्कूल विच भी मतलब इदा नहीं आया उत्थे मतलब जो गल कहिंदे उन्नू अप्लाई भी करदे आ जो जरूरी हुण आपां आले दुआले भी देखदे आ अजकल कह देंगे बट उन्होंने अप्लाई नहीं करते स्कूल दे विच भी आ जिदा आप स्कूल दे विच उन्होंने सारे ने मैसेज लगाया सी किसी भी बच्चे के जिदा पुराने कपड़े पुराने शूज बुक्स छोटे कुछ भी आ वो स्कूल च लैके आते आप करते आप रद्दी सट देंगे आप वेस्ट आ समझते हैं ये की आ कि बच्चे जोड़ा गरीब आ घर खरीद नहीं सकते
ਹੁਣ ਉੱਥੇ ਕੀ ਆ ਬੱਚਿਆਂ ਨੇ ਸਾਰੇ ਕੀ ਆ ਆਪਣੇ ਕੋਲ ਜਿੰਨਾ ਵੀ ਕੋਈ ਜ਼ਰੂਰ ਕੰਪਲਸਰੀ ਨਹੀਂ ਆ ਕਿਸੇ ਲਈ ਵੀ ਕੰਪਲਸਰੀ ਨਹੀਂ ਆ ਜੋ ਵੀ ਰਾਸ਼ਨ ਵੀ ਆ ਕੁਛ ਖਾਣ ਲਈ ਆਟਾ ਜਾਂ ਕੁਛ ਵੀ ਤੁਹਾਡਾ ਚੋਇਸ ਆ ਲੈ ਕੇ ਮਤਲਬ ਲੈ ਕੇ ਆਊਗੇ ਬੱਚਾ ਜੇ ਪੁਰਾਣੀਆਂ ਬੁੱਕਸ ਆ ਕੱਪੜੇ ਆ ਬਲਜੀਤ ਕੌਰ ਜੀ ਬਲਜੀਤ ਕੌਰ ਜੀ ਮੇਰਾ ਇੱਕ ਇਹੀ ਸੀ ਮੇਰਾ ਸਵਾਲ ਹੈ ਕਿ ਜਿੱਦਾਂ ਤੁਸੀਂ ਦੱਸਿਆ ਕਿ ਬੱਚਿਆਂ ਨੂੰ ਐਜੂਕੇਸ਼ਨ ਦੇ ਲਈ ਬੁੱਕਸ ਦਿੱਤੀਆਂ ਜਾਂਦੀਆਂ ਕੱਪੜੇ ਦਿੱਤੇ ਜਾਂਦੇ ਆ ਕਿ ਤੁਸੀਂ ਵੀ ਕਦੀ ਏਦਾਂ ਦੇ ਕੋਈ ਕੰਮ ਕੀਤਾ ਮਾਨਵਤਾ ਭਲਾਈ ਦਾ? ਹਾਂਜੀ ਹਾਂਜੀ ਜਦੋਂ ਮੇਰਾ ਬੱਚਾ ਉੱਥੇ ਪੜ੍ਹਦਾ ਪੜ੍ਹਦਾ ਆ ਤੇ ਮੈਂ ਲੈ ਕੇ ਗਈ ਹੋਈ ਸੀ ਆਪਾਂ ਫਿਰ ਇਹਦੇ ਨਾਲ ਕੀ ਆ ਕਿ ਬੱਚੇ ਨੂੰ ਵੀ ਹਾਂ ਰਹਿੰਦਾ ਆ ਕਿ ਕੰਪੀਟੀਸ਼ਨ ਕਿ ਆਪਾਂ ਹਾਂ ਪਿੱਛੇ ਨਹੀਂ ਜਾਣਾ ਆਪਾਂ ਵੈਸੇ ਵੀ ਤਾਂ ਵੇਸਟ ਹੀ ਕਰਦੇ ਹਾਂ ਕੋਈ ਕੱਪੜੇ ਛੋਟੇ ਹੋ ਜਾਣ ਜਾਂ ਕੁਛ ਵੀ ਪੁਰਾਣੇ ਕੱਪੜੇ ਆਪਾਂ ਵੇਸਟ ਸੁੱਟ ਦਿੰਦੇ ਹਾਂ ਜਦੋਂ ਆਪਾਂ ਕਿਸੇ ਦੂਸਰੇ ਬੱਚੇ ਲਈ ਲੈ ਕੇ ਆਪਾਂ ਦੇਖੋ ਸਕੂਲ ਲਈ ਪੁਰਾਣੇ ਕੱਪੜੇ ਲੈ ਕੇ ਜਾਣੀ ਇਹ ਬਹੁਤ ਵੱਡੀ ਗੱਲ ਆ ਆਪਾਂ ਪਹਿਲਾਂ ਸੰਗਣਾ ਕਹਿੰਦਾ ਲਓ ਜੀ ਪੁਰਾਣੇ ਕੱਪੜੇ ਪਰ ਆਪਾਂ ਕੀ ਲੈ ਕੇ ਗਏ ਆ ਉਹਦੇ ਨਾਲ ਕੀ ਹੁੰਦਾ ਦੂਸਰੇ ਜਿਹੜੇ ਗਰੀਬ ਬੱਚਿਆਂ ਨੂੰ ਵੰਡਦੇ ਆ ਘਰ ਲੈ ਕੇ ਜਾਂਦੇ ਆ ਉਹ ਕਿੰਨੀਆਂ ਅਸੀਸਾਂ ਦਿੰਦਾ ਹੋਊਗਾ ਆਪਾਂ ਨੂੰ ਕਿ ਹਾਂ ਉਹਨੂੰ ਠੰਡ ਤੋਂ ਬਚਾਇਆ ਜਾ ਗਰਮੀ ਤੋਂ ਉਹਨਾਂ ਨੂੰ ਕੱਪੜੇ ਢੱਕੇ ਸਰੀਰ ਬੋਡੀ। ਚਲੋ ਮਿਲਦੇ ਆ ਕੁਛ ਹੋਰ ਮਾਤਾ ਭੈਣਾਵਾਂ ਨੂੰ ਕੀ ਕਹਿਣ ਉਹਨਾਂ ਦੇ ਵਿਚਾਰ ਕੀ ਆ ਉਹਨਾਂ ਬਾਰੇ ਪੁੱਛਦੇ ਆ ਜੀ ਉਹਨਾਂ ਤੋਂ। ਜੀ ਕੀ ਨਾਮ ਜੀ ਤੁਹਾਡਾ? ਮੇਰਾ ਨਾਮ ਅਮਰਜੀਤ ਕੌਰ ਜੀ। ਅਮਰਜੀਤ ਜੀ ਤੁਹਾਨੂੰ ਕਿੰਨੀ ਦੇਰ ਹੋ ਗਈ ਡੇਰੇ ਸੱਚੇ ਸੌਦੇ ਨਾਲ ਜੁੜੇ? 1999 ਜੀ 1999 ਤੋਂ ਡੇਰੇ ਨਾਲ ਜੁੜੇ ਆ ਤੇ ਤੁਸੀਂ ਇੰਨਾ ਕੁਛ ਹੋਣ ਦੇ ਬਾਵਜੂਦ ਤੁਹਾਡਾ ਕੀ ਅੱਜ ਵਿਸ਼ਵਾਸ ਹੈਗਾ ਡੇਰੇ ਸੱਚੇ ਸੌਦੇ ਪ੍ਰਤੀ? ਨਹੀਂ ਸਰ ਸਾਡਾ ਵਿਸ਼ਵਾਸ ਪੂਰਾ ਹੈ ਸਾਡਾ ਜਰਾ ਨਹੀਂ ਵਿਸ਼ਵਾਸ ਡੋਲਿਆ ਬਹੁਤ ਸਾਨੂੰ ਪਤਾ ਸੀ ਜੋ ਮੀਡੀਆ ਵਾਲੇ ਆ ਸਭ ਖਰੀਦੇ ਹੋਏ ਆ ਇਹ ਸਭ ਜੋ 5-7 ਬੰਦੇ ਲੈ ਕੇ ਇਹ ਸਾਹਮਣੇ ਕਰਦੇ ਸੀ ਪੇਸ਼ ਕਰਦੇ ਸੀਗੇ ਵੀ ਹੋਰ ਨਹੀਂ ਮਤਲਬ ਕਿ ਕਿਸੇ ਵੀ ਸੰਗਤ ਨੂੰ ਉਹਨਾਂ ਨੇ ਪੇਸ਼ ਕੀਤਾ ਜਾਂ ਉਹਨਾਂ ਦੇ ਬਚਨ ਸੁਣੇ ਉਹਨਾਂ ਨੇ ਜੀ। ਤੇ ਕਿਸੇ ਨੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਕੋਈ ਵੀ ਕੋਈ ਬੰਦਿਸ਼ ਰਹੀ ਕਿ ਵੀ ਹਾਂ ਵੀ ਹੁਣ ਆ ਪਹਿਲਾਂ ਠੀਕ ਸੀ ਡੇਰਾ ਸੱਚੇ ਸੌਦਾ ਬਟ ਅੱਜ ਇੰਨਾ ਕੁਛ ਇਲਜ਼ਾਮ ਲੱਗ ਗਿਆ ਗੁਰੂ ਜੀ ਤੇ ਅੱਜ ਤੁਸੀਂ ਸਾਨੂੰ ਨਹੀਂ ਤੁਹਾਨੂੰ ਜਾਣ ਦਿੱਤਾ ਕੁਛ ਇੱਦਾਂ ਦਾ ਮਾਹੌਲ ਹੈ ਜਾਂ ਨਹੀਂ? ਨਹੀਂ ਨਹੀਂ ਠੀਕ ਠੀਕ ਆ ਵੈਸੇ ਮਾੜਾ ਜਿਹਾ ਉਹਨਾਂ ਨੂੰ ਹੋਇਆ ਸੀਗਾ ਥੋੜ੍ਹਾ ਜਿਹਾ ਸ਼ੱਕ ਵੈਸੇ ਨਹੀਂ ਬਿਲਕੁਲ ਸਹੀ ਆ ਉਹ ਕਰ ਨਹੀਂ ਸਕਦੇ ਇਹੋ ਜਿਹੀ ਗਲਤੀ ਨਾ ਉਹਨਾਂ ਤੋਂ ਹੋ ਸਕਦੇ ਆ ਉਹ ਸਾਡੇ ਪੂਰੇ ਖੁਦਾ ਆ ਪੂਰੇ ਸਾਡਾ ਪਰਮਾਤਮਾ ਆ। ਜੀ ਜੀ ਤੁਹਾਡਾ ਬੀਬੀ ਜੀ ਅੱਜ ਦੀ ਅੱਜ ਦੇ ਸਮੇਂ ਵਿੱਚ ਠੀਕ ਆ ਜਾਂ ਨਹੀਂ? ਬਿਲਕੁਲ ਸਹੀ ਆ ਹੁਣ ਨਹੀਂ ਉਹਨਾਂ ਨੂੰ ਬਿਲਕੁਲ ਯਕੀਨ ਆ ਪੂਰਾ ਵਿਸ਼ਵਾਸ ਆ ਉਹਨਾਂ ਨੂੰ। ਆਈਏ ਆਪਾਂ ਮਿਲਦੇ ਹਾਂ ਕੁਛ ਹੋਰ ਆਪਣੇ ਨਾਲ ਬੈਠੇ ਹਾਂ ਬਜ਼ੁਰਗ ਭੈਣਾਂ ਤੇ ਮਾਤਾਵਾਂ ਦੀ ਉਹਨਾਂ ਨੂੰ ਪੁੱਛਦੇ ਹਾਂ ਜੀ ਮਾਤਾ ਜੀ ਕੀ ਨਾਮ ਹੈ ਤੁਹਾਡਾ? ਮਨਜੀਤ ਕੌਰ। ਮਨਜੀਤ ਕੌਰ ਜੀ ਕਿੰਨੀ ਦੇਰ ਹੋ ਗਈ ਡੇਰੇ ਸੱਚੇ ਸੌਦੇ ਨਾਲ ਜੁੜੇ ਨੂੰ? ਸਾਨੂੰ 18-19 ਸਾਲ ਹੋ ਗਏ ਜੀ। 19 ਸਾਲ ਤੋਂ ਤੁਸੀਂ ਜੁੜੇ ਹੋਏ ਕੀ ਪਰਿਵਾਰ ਦੇ ਹੋਰ ਮੈਂਬਰ ਵੀ ਜੁੜੇ ਜਾਂ ਤੁਸੀਂ ਆ ਜੀ? ਹਾਂਜੀ ਅਸੀਂ ਸਾਰਾ ਪਰਿਵਾਰ ਜੁੜੇ ਜੀ ਪਰਿਵਾਰ ਦੇ ਸਾਰੇ ਪਰਿਵਾਰ ਜੁੜੇ ਬੱਚੇ ਵੀ ਤੇ ਅੱਜ ਜੇ ਜਿੰਨੇ ਵੀ ਗੁਰੂ ਜੀ ਕੰਮ ਚਲਾਉਂਦੇ ਸੀ ਕੀ ਤੁਸੀਂ ਅੱਜ ਉਹ ਸਾਰੇ ਕੰਮ ਕਰਦੇ ਆ ਜਾਂ ਕਿੱਦਾਂ ਜਾਂ ਰੁਕ ਗਏ ਆ ਸਾਰੇ ਕੀ ਆ? ਨਹੀਂ ਨਹੀਂ ਸਾਰੇ ਕੰਮ ਚੱਲ ਰਹੇ ਆ ਜੀ ਜੋ ਵੀ ਕਿਸੇ ਨੂੰ ਤਕਲੀਫ ਹੁੰਦੀ ਆ ਜਾਂ ਕੋਈ ਗਰੀਬ ਆ ਉਹ ਕੋਈ ਇਲਾਜ ਦੁੱਖੋ ਬੈਠਾ ਆ ਸਾਨੂੰ ਕੋਈ ਸੁਨੇਹਾ ਮਿਲਦਾ ਆ ਵੀ ਉਹਨਾਂ ਨੂੰ ਇਕੱਠੇ ਕਰਕੇ ਅਸੀਂ ਪੈਸੇ ਦਿੰਦੇ ਹਾਂ ਜੇ ਕੋਈ ਗਰੀਬ ਘਰ ਦਾ ਜਾਣੀ ਕਿ ਕੋਈ ਮਕਾਨ ਤੋਂ ਬਾਹਰ ਬੈਠਾ ਹੈ ਉਹਨਾਂ ਨਾਲ ਰਲ ਮਿਲ ਕੇ ਅਸੀਂ ਮਕਾਨ ਬਣਾਉਂਦੇ ਹਾਂ ਕਿਸੇ ਲੜਕੀ ਵਿਆਹਣ ਵਾਲੀ ਹੈ ਗਰੀਬ ਘਰ ਦੀ ਉਹਨਾਂ ਨੂੰ ਅਸੀਂ ਰਲ ਮਿਲ ਕੇ ਆਪਣੀ ਸੇਵਾ ਇਕੱਠੀ ਕਰਕੇ ਉਹਨਾਂ ਨੂੰ ਦੇ ਰਹੇ ਹਾਂ। ਚਲੋ ਜੀ ਬਹੁਤ ਧੰਨਵਾਦ ਆਪਾਂ ਇਸ ਨਾਲ ਹੀ ਇੱਕ ਮਾਤਾ ਬੈਠੀ ਹੈ ਉਹਨਾਂ ਤੋਂ ਪੁੱਛਦੇ ਉਹਨਾਂ ਦਾ ਕੀ ਵਿਚਾਰ ਹੈ ਜੀ ਕੀ ਨਾਮ ਜੀ ਤੁਹਾਡਾ? ਕੁਲਵਿੰਦਰ ਸਿੰਘ ਜੀ। ਕੁਲਵਿੰਦਰ ਸਿੰਘ ਸਾਹਿਬ ਕਿੰਨੀ ਦੇਰ ਹੋ ਗਈ ਡੇਰਾ ਸੱਚੇ ਸੌਦੇ ਨਾਲ ਜੁੜੇ ਨਾ? 18 ਸਾਲ ਹੋ ਗਏ ਜੀ। 18 ਸਾਲ ਹੋ ਗਏ ਤੇ ਅੱਜ ਜੋ ਵੀ ਮਾਨਵਤਾ ਭਲਾਈ ਦੇ ਕੰਮ ਆ ਜੇ ਸਾਰੇ ਜੋ ਸੰਤ ਬਾਬਾ ਗੁਰਮੀਤ ਰਾਮ ਰਣਜੀਤ ਸਿੰਘ ਨੇ ਚਲਾਏ ਕੀ ਅੱਜ ਤੁਸੀਂ ਇਹਨਾਂ ਵਿੱਚ ਕਿੰਨਾ ਕੁ ਅੱਜ ਇਹਨਾਂ ਤੁਹਾਡੇ ਵਿੱਚ ਯੋਗਦਾਨ ਹੈ ਕਿ ਪਹਿਲਾਂ ਜ਼ਿਆਦਾ ਸੀ ਜਾਂ ਅੱਜ ਘੱਟ ਆ ਜਾਂ ਅੱਜ ਵੱਧ ਗਏ ਆ ਜਾਂ ਪਹਿਲਾਂ ਘੱਟ ਸੀ ਪਹਿਲਾਂ ਨਾਲੋਂ ਕਿੰਨਾ ਫਰਕ ਆ ਅੱਜ ਜੀ ਜੀ ਅੱਗੇ ਨਾਲੋਂ ਵੱਧੇ ਆ ਜੀ? ਇਹਨਾਂ ਦਾ ਕਹਿਣਾ ਹੈ ਕਿ ਅੱਗੇ ਨਾਲੋਂ ਜੋ ਮਾਨਵਤਾ ਭਲਾਈ ਦੇ ਕੰਮ ਆ ਉਹ ਇਹਨਾਂ ਨੇ ਵਧਾ ਦਿੱਤੇ ਆ। ਕਿਹੜੇ ਕਿਹੜੇ ਅੱਜ ਦੇ ਤੁਸੀਂ ਕੰਮ ਹੈਗੇ ਆ ਜਿਹੜੇ ਤੁਸੀਂ ਪਿਛਲੇ 2-4 ਮਹੀਨਿਆਂ 'ਚ ਕੀਤੇ ਹੋਣਗੇ? ਜਿੱਦਾਂ ਜੀ ਉਹ ਵਿਆਹ ਹੋਵੇ ਤਾਂ ਜੋ ਵੀ ਸਾਡੇ ਕੋਲ ਸਰਦਾਸ ਕਰੀਦਾ ਆ ਜੇ ਕਿਸੇ ਨੇ ਮਕਾਨ ਬਣਾਉਣਾ ਤਾਂ ਅਸੀਂ ਕਰੀਦਾ ਆ ਰਲ ਮਿਲ ਕੇ ਅਸੀਂ ਆਪਣਾ ਮਤਲਬ ਯੋਗਦਾਨ ਪਾਈਦਾ ਆ ਜੀ। ਇਹ ਤਾਂ ਅਸੀਂ ਕੁਛ ਭੈਣਾਂ ਵਾਂ ਕੁਛ ਮਾਤਾਵਾਂ ਜਿਨ੍ਹਾਂ ਨੇ ਆਪਣੇ ਵਿਚਾਰ ਦੱਸੇ ਡੇਰੇ ਸੱਚੇ ਸੌਦੇ ਪ੍ਰਤੀ। ਬਾਕੀ ਇੱਕ ਆਪਣੇ ਭੰਗੀਦਾਸ ਆ ਉਹਨਾਂ ਤੋਂ ਆਪਾਂ ਥੋੜ੍ਹਾ ਜਿਹਾ ਜ਼ਰੂਰ ਪੁੱਛਾਂਗੇ ਉਹਨਾਂ ਤੋਂ ਕੰਮ ਆ ਜਿਹੜੇ ਕਿ ਕੋਈ ਕਿ ਉਹਨਾਂ ਨੇ ਅੱਜ ਦੀ ਡੇਟ ਵਿੱਚ ਕੋਈ ਕੰਮ ਜੋ ਕੀਤੇ ਹੋਣ ਪਿਛਲੇ 2-4 ਮਹੀਨਿਆਂ 'ਚ ਕੋਈ ਮਾਨਵਤਾ ਭਲਾਈ ਕਰ ਰਹੇ ਜੀ? ਜੀ ਜੀ ਸਤਨਾਮ ਜੀ ਤੇ ਤੁਸੀਂ ਅੱਜ ਕੀ ਕਿੱਥੇ ਅੱਜ ਤੁਹਾਡੀ ਸੰਗਤ ਹੈ ਸਾਰੇ ਸੇਵਾਦਾਰ ਆ ਜੋ ਮਾਨਵਤਾ ਭਲਾਈ ਦੇ ਕੰਮਾਂ ਵਿੱਚ ਕਿੰਨੀ ਕੁ ਜੁਟੀ ਹੋਈ ਹੈ? ਹਾਂਜੀ ਹਾਂਜੀ ਗੱਲ ਤਾਂ ਜੀ ਦੇਖੋ ਜੋ ਵੀ ਮਤਲਬ ਕੋਈ ਸਾਡੇ ਗਰੀਬ ਦੇ ਵਿੱਚ ਕੋਈ ਬਿਮਾਰ ਹੁੰਦਾ ਹੈ ਜੀ ਜੀ ਤੇ ਸਾਡੀ ਜਿਹੜੀ ਸਾਧ ਸੰਗਤ ਹੈ ਆਪਣੇ ਵਿੱਚੋਂ ਪੈਸਾ ਇਕੱਠਾ ਕਰਕੇ ਸੰਗਤ ਦੇ ਵਿੱਚੋਂ ਉਸ ਉਹਨਾਂ ਨੂੰ ਦਿੱਤਾ ਜਾਂਦਾ ਹੈ ਜੀ ਜੀ ਤੇ ਚਲੋ ਉਹ ਤਾਂ ਹੋ ਗਿਆ ਇਨਸਾਨ ਜੀ ਜੀ ਇੱਥੇ ਜਾਨਵਰਾਂ ਦਾ ਵੀ ਭਲਾ ਕੀਤਾ ਜਾਂਦਾ ਹੈ ਜੀ ਜੀ ਇੱਕ ਸਾਡੇ ਲਾਗੇ ਗੁਰਾਇਆ ਸ਼ਹਿਰ ਆ ਉੱਥੋਂ ਬੱਚਾ ਜ਼ਖਮੀ ਹੋਇਆ ਪਿਆ ਸੀ ਜੀ ਜੀ ਤੇ ਨੌਜਵਾਨ ਸਾਡੇ ਜਾ ਕੇ ਉੱਥੋਂ ਬੱਚਾ ਲਿਆਏ ਗੱਡੀ ਦੇ ਵਿੱਚ ਲਿਆ ਕੇ
ਉਹਦੀ ਇੰਨੀ ਸੇਵਾ ਕੀਤੀ, ਡਾਕਟਰੀ ਸੇਵਾ ਕੀਤੀ, ਪੱਠੀਆਂ ਕਰਵਾਈਆਂ ਬੱਚਿਆਂ ਨੇ ਡੇਲੀ ਪੱਠੇ ਪਾਉਣੇ ਹੈ ਜੀ। ਬਾਕੀ ਇਨਸਾਨ ਤਾਂ ਚਲੋ ਵੱਖਰੀ ਗੱਲ ਆ, ਤੇ ਜਾਨਵਰਾਂ ਨੂੰ ਵੀ ਲੈ ਵੀ ਸੰਸਥਾ ਇੱਦਾਂ ਦੀ ਆ ਵੀ ਉਹਦੀ ਵੀ ਸੇਵਾ ਕਰਦੀ ਹੈ ਜੀ। ਜੀ ਬਹੁਤ ਬਹੁਤ ਧੰਨਵਾਦ ਜੀ ਪੰਗੀਦਾਸ ਜੀ। ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਦਵਿੰਦਰ ਹੈ। ਕੀ ਕਰ ਰਹੇ ਹੋ ਅਭੀ? ਮੈਂ ਹੁਣੇ ਹੁਣੇ ਬੀਟੈਕ ਕੰਪਲੀਟ ਕੀਤੀ ਤੇ ਹੁਣ ਫ੍ਰੀ ਹਾਂ। ਤੇ ਤੁਸੀਂ ਡੇਰਾ ਸੱਚਾ ਸੌਦਾ ਵਿੱਚ ਕਿੱਦਾਂ ਵਿਚਾਰ ਆਇਆ ਕਿ ਅਸੀਂ ਸਤਸੰਗ ਸੁਣੀਏ ਜਾਂ ਫਿਰ ਬਈ ਆਪਾਂ ਗੁਰੂ ਜੀ ਡੇਰੇ ਸੱਚੇ ਸੌਦੇ ਚੱਲੀਏ? ਇਹ ਵਿਚਾਰ ਕਿੱਥੋਂ ਆਇਆ ਤੇ ਕਿੱਦਾਂ ਤੁਹਾਡਾ ਜੁੜਨ ਦਾ ਕਾਰਨ ਕੀ ਬਣਿਆ? ਮੇਰੀ ਫੈਮਿਲੀ ਸ਼ੁਰੂ ਤੋਂ ਹੀ, ਜਿੱਦਾਂ ਮੈਂ ਬਚਪਨ ਤੋਂ ਹੀ ਡੇਰੇ ਨਾਲ ਜੁੜਾ ਹੋਇਆ, ਮੇਰੀ ਫੈਮਿਲੀ ਸ਼ੁਰੂ ਤੋਂ ਹੀ ਸਟਾਰਟਿੰਗ ਤੋਂ ਹੀ ਅਸੀਂ ਜਾ ਰਹੇ ਹਾਂ ਡੇਰੇ, ਤੇ 20-22 ਸਾਲ ਹੋ ਗਏ ਮੈਨੂੰ ਜਾਂਦੇ ਹੋਏ ਡੇਰੇ, ਤੇ ਕਦੀ ਮੈਂ ਨਸ਼ੇ ਨੂੰ ਹੱਥ ਨਹੀਂ ਲਗਾਇਆ, ਕਦੀ ਮੀਟ ਆਂਡਾ ਸ਼ਰਾਬ ਕੁਛ ਨਹੀਂ ਖਾਧਾ ਕਦੀ ਵੀ। ਤੇ ਚੰਡੀਗੜ੍ਹ ਮੈਂ ਟ੍ਰੇਨਿੰਗ ਵੀ ਲਗਾ ਕੇ ਆਇਆ, ਮੇਰੇ ਨਾਲ ਸੀਗੇ ਜੋ ਫਰੈਂਡ ਸਰਕਲ ਸੀ ਉਹ ਕਾਫੀ ਇੱਦਾਂ ਵਗੈਰਾ ਜਾਂਦੇ ਸੀ ਘੁੰਮਣ ਵਗੈਰਾ, ਮੈਂ ਕਦੀ ਨਹੀਂ ਗਿਆ, ਮੈਂ ਰੂਮ ਵਿੱਚ ਰਹਿਣਾ ਤੇ ਆਪਣੀ ਜੋ ਸੇਵਾ ਆ ਫੋਨ ਤੋਂ ਜਾਂ ਕੁਛ ਵੀਡੀਓ ਦੇਖੀ ਜਾਣੀਆਂ, ਕਲਿਪਸ ਦੇਖੀ ਜਾਣੇ ਪਿਤਾ ਜੀ ਦੇ ਜਾਂ ਗੁਰੂ ਜੀ ਦੇ, ਕੁਛ ਵੀ ਦੇਖੀ ਜਾਣਾ, ਕਦੀ ਇੱਦਾਂ ਜੋ ਉਹਨਾਂ ਨੇ ਸਾਨੂੰ ਮਾਨਵਤਾ ਸਿਖਾਈ ਆ ਉਹ ਕੰਮ ਕੀਤੇ ਬਿਲਕੁਲ ਜੀ। ਕੀ ਤੁਸੀਂ ਮਾਨਵਤਾ ਭਲਾਈ ਦੇ ਕਿਹੜੇ ਕੰਮ ਅੱਜ ਦੀ ਡੇਟ ਵਿੱਚ ਕਰ ਰਹੇ ਆ ਤੁਸੀਂ? ਜਿੱਦਾਂ ਕਿ ਕੋਈ ਕੋਈ ਰਸਤੇ ਵਿੱਚ ਕੋਈ ਜੀਵ ਕੋਈ ਜਾਨਵਰ ਮਰਿਆ ਹੋਇਆ ਹੈ ਉਹਨੂੰ ਚੱਕ ਕੇ ਸਾਈਡ 'ਤੇ ਕਰਨਾ ਜਾਂ ਉਹਨੂੰ ਦਫਨਾਉਣਾ, ਜਿੱਦਾਂ ਇੱਕ ਪੰਗੀਦਾਸ ਨੇ ਦੱਸਿਆ ਸੀ ਕਿ ਇੱਕ ਬਛੜਾ ਸੀ ਗੁਰਾਇਆਂ ਵਿੱਚ, ਉਹ ਕਾਫੀ ਜ਼ਖਮੀ ਸੀ, ਉਹਦੇ ਕਾਫੀ ਸੱਟ ਲੱਗੀ ਹੋਈ ਸੀ, ਤੇ ਉਹਨੂੰ ਅਸੀਂ ਲੈ ਕੇ ਆਂਦਾ, ਉਹਦਾ ਟ੍ਰੀਟਮੈਂਟ ਜਿੱਦਾਂ ਕਰਵਾਇਆ, ਕਾਫੀ ਇਲਾਜ ਕਰਵਾਇਆ ਉਹਦਾ ਜੀ। ਜੀ ਕੀ ਨਾਮ ਹੈ ਜੀ ਤੁਹਾਡਾ? ਤਕਰੀਬਨ 15 ਸਾਲ ਹੋ ਗਏ। ਜਸਵਿੰਦਰ ਜੀ, ਅੱਜ ਤੁਸੀਂ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਤੁਹਾਡਾ ਵਿਸ਼ਵਾਸ ਪਹਿਲਾਂ ਨਾਲੋਂ ਵੀ ਵੱਧ ਚੁੱਕਾ ਹੈ, ਕੀ ਤੁਸੀਂ ਬਾਬਾ ਰਾਮ ਰਹੀਮ ਦੇ ਡੇਰੇ ਅੱਜ ਫਿਰ ਜਾਣਾ ਪਸੰਦ ਕਰੋਗੇ ਜਾਂ ਕੀ ਆ ਤੁਹਾਡਾ? ਅਸੀਂ ਜਾਣਾ ਬੰਦ ਹੀ ਨਹੀਂ ਕੀਤਾ, ਤਾਂ ਅਸੀਂ ਤਾਂ ਜਾਂਦੇ ਹਾਂ, ਪਹਿਲਾਂ ਵੀ ਜਾਂਦੇ ਸੀ ਹੁਣ ਵੀ ਜਾਂਦੇ ਹਾਂ, ਜਾਂਦੇ ਹੀ ਰਹਾਂਗੇ ਜਿੰਨਾ ਚਿਰ ਹੈ ਜੀ। ਇਹਨਾਂ ਦਾ ਕਹਿਣਾ ਹੈ ਕਿ ਜਿੰਨੀ ਦੇਰ ਤੱਕ ਇਹ ਜ਼ਿੰਦਗੀ ਹੈ ਉਹ ਜਾਂਦੇ ਰਹਿਣਗੇ ਡੇਰੇ ਸੱਚੇ ਸੌਦੇ। ਤੇ ਬਸ ਆਖਰੀ ਸਵਾਲ ਪੁੱਛਾਂਗੇ, ਕੀ ਤੁਸੀਂ ਸਾਰੇ ਡੇਰਾ ਸੱਚਾ ਸੌਦਾ ਵਿੱਚ ਜੋ ਕੰਮ ਹੋ ਰਹੇ ਆ ਕਿ ਤੁਸੀਂ ਉਹ ਕਰਦੇ ਰਹੋਗੇ ਹੱਥ ਖੜਾ ਕਰਕੇ? ਇੱਕ ਕੈਮਰਾਮੈਨ ਨੂੰ ਦਿਖਾਊਂਗਾ, ਕੈਮਰਾਮੈਨ ਦਿਖਾਏ ਕਿ ਵੀ ਉਹ ਬਾਬਾ ਰਾਮ ਰਹੀਮ ਦੇ ਜੋ ਕੰਮ ਆ ਉਹ ਕਰਦੇ ਰਹਿਣਗੇ? ਜੀ ਜੀ, ਸਾਰਿਆਂ ਦਾ ਕਹਿਣਾ ਹੈ ਜੀ ਉਹ ਸਾਰੇ ਉਹ ਮਾਨਵਤਾ ਭਲਾਈ ਦੇ ਡੇਰਾ ਸੱਚਾ ਸੌਦਾ ਪ੍ਰਤੀ ਗੁਰੂ ਜੀ ਨੇ ਜੋ ਮਾਨਵਤਾ ਭਲਾਈ ਦੇ ਕੰਮ ਚਲਾਏ ਆ ਉਹ ਕਰਦੇ ਰਹਿਣਗੇ, ਉਹਨਾਂ ਦੇ ਹੱਥ ਖੜਾ ਕਰਕੇ ਉਹਨਾਂ ਨੇ ਇੱਕ ਆਪਣਾ ਵਿਸ਼ਵਾਸ ਜਿਤਾਇਆ ਹੈ। ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਹਮਾਰੇ ਸਾਥ ਇੱਕ ਬਲਜੀਤ ਕੌਰ ਹੈ ਜਿਨਸੇ ਹਮ ਜੁੜੇ ਹੋਏ ਹੈ, ਉਨਸੇ ਬਹੁਤ ਕੁਛ ਬਤਾਨਾ ਚਾਹਤੇ ਹੈ। ਜੀ ਜੀ, ਅਸੀਂ ਇਹੀ ਕਹਿੰਦੇ ਹਾਂ ਕਿ ਸਾਨੂੰ ਆਪਣੀ ਗਵਰਨਮੈਂਟ ਤੇ ਹਾਈ ਕੋਰਟ ਤੇ ਪੂਰਾ ਵਿਸ਼ਵਾਸ ਹੈ ਕਿ ਉਹ ਨਿਆਏ ਕਰਨ, ਜੋ ਸੱਚ ਆ ਮਤਲਬ ਉਹਨੂੰ ਸੱਚ ਲੈ ਕੇ ਆਉਣ, ਠੀਕ ਹੈ। ਔਰ ਮੀਡੀਆ ਤੇ ਵੀ ਥੋੜ੍ਹਾ ਹੋਣਾ ਚਾਹੀਦਾ ਹੈ ਕਿ ਉਹਨੂੰ ਲਿਮਿਟ ਹੋਣੀ ਚਾਹੀਦੀ ਹੈ ਕਿ ਕਿਸੇ ਦੇ ਗਲਤ ਬੋਲਣਾ ਨਹੀਂ ਚਾਹੀਦਾ ਬਿਨਾਂ ਪ੍ਰੂਫ ਤੋਂ, ਠੀਕ ਆ। ਇਸ ਕਰਕੇ ਹੁਣ ਇੰਨਾ ਕੁ ਵਿਸ਼ਵਾਸ ਮੀਡੀਆ ਤੋਂ ਉੜ ਗਿਆ ਹੈ ਕਿ ਸਾਨੂੰ ਕੋਈ ਅੱਜ ਕੱਲ੍ਹ ਹੁਣ ਕੋਈ ਵੀ ਨਿਊਜ਼ ਆਉਂਦੀ ਆ ਕਿ ਵਿਸ਼ਵਾਸ ਨਹੀਂ ਰਹਿੰਦਾ ਕਿ ਹਾਂ ਇਹ ਸੱਚ ਹੋਊਗੀ ਝੂਠਾ, ਆਪਾਂ ਨੂੰ ਇਹੀ ਰਹਿੰਦਾ ਕਿ ਹਾਂ ਇਹਨਾਂ ਨੂੰ ਇਹ 'ਚ ਐਡ ਕਰਕੇ ਕੁਛ ਗਲਤ ਵੀ ਬਣਾਇਆ ਹੋਇਆ। ਇਸ ਲਈ ਇਹੀ ਆ ਕਿ ਸਾਨੂੰ ਮੀਡੀਆ 'ਤੇ ਪੂਰਾ ਵਿਸ਼ਵਾਸ ਆ ਕਿ ਉਹਨਾਂ ਨੂੰ ਆਪਣਾ ਜਿਹੜਾ ਆ ਜੋ ਵੀ ਗੱਲ ਆ ਸਾਫ਼ ਸਾਫ਼ ਕਹਿਣੀ ਚਾਹੀਦੀ ਆ, ਅਤੇ ਇਸ ਕਰਕੇ ਅਸੀਂ ਗੌਰਮੈਂਟ ਨੂੰ ਵੀ ਹਾਈ ਕੋਰਟ 'ਤੇ ਇਹੀ ਅਪੀਲ ਆ ਕਿ ਸਾਨੂੰ ਜਿਹੜਾ ਆ ਇਹ ਨਿਆਂ ਮਿਲਣ, ਆ ਸਾਨੂੰ ਪੂਰੀ ਵਿਸ਼ਵਾਸ ਆ ਤੁਹਾਡੇ। ਇਹਨਾਂ ਦਾ ਕਹਿਣਾ ਹੈ, ਇਹਨਾਂ ਤੋਂ ਬਸ ਕੁਐਸਚਨ ਹੈ ਕਿ ਬਸ ਕਿ ਜੋ ਵੀ ਮੀਡੀਆ ਨੇ ਦਿਖਾਇਆ ਵੋ ਮੀਡੀਆ ਪੇ ਵੀ ਵਿਸ਼ਵਾਸ ਕਰਤੇ ਹੈ, ਕੋਰਟ ਪੇ ਵੀ ਵਿਸ਼ਵਾਸ ਕਰਤੇ ਹੈ। ਇਨਕੀ ਦਰਖਾਸਤ ਬਸ ਇਤਨੀ ਹੈ ਕਿ ਜੇ ਜੋ ਵੀ ਦਿਖਾਏ ਮੀਡੀਆ ਪੇ ਵੀ ਉਨਕੇ ਕੋ ਪਾਬੰਦੀ ਹੋਣੀ ਚਾਹੀਏ, ਕੋਈ ਵੀ ਸੱਚ ਦਿਖਾਏ ਤੋ ਉਨਕੇ ਸਾਥ ਪ੍ਰੂਫ ਹੋ। ਤੋ ਇਸਕੇ ਸਾਥ ਹੀ ਆਜ ਹਮ ਚਲਤੇ ਹੈ, ਕੱਲ ਫਿਰ ਮਿਲੇਂਗੇ ਇੱਕ ਨਈ ਜਗ੍ਹਾ ਮੇ, ਤਬ ਤੱਕ ਕੇ ਲੀਏ ਹਮੇ ਇਜਾਜ਼ਤ ਦੀਜੀਏ। ਸੱਚ ਕਹੂੰ ਸੇ ਰਾਜਕੁਮਾਰ ਸ਼ਬਖ ਹੈ।